ਸ਼੍ਰੀ ਗੁਰੂ ਧੰਨ ਵਾਹਿਗੁਰੂ ਸਾਹਿਬ ਜੀ ਤੁਦੇ ਅੱਗੇ ਅਰਦਾਸ ਮਾਰੀ ਜਿਵੇਂ ਪਿੰਡ ਸਭ ਤੇਰਾ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਓ ਨਾ ਜਾਣੈ ਮੇਰਾ ਸਾਜਨ ਤੇਰੇ ਚਰਨ ਕੀ ਹੋ ਰਹਾ ਸਭ ਦੂਰੇ ਨਾਨਕ ਸ਼ਰਨ ਤੁਹਾਰੀ ਨਾਨਕ ਸ਼ਰਨ ਤੁਹਾਰੀ ਦੇਖੋ ਸਦਾ ਹਜੂ ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਵੋ ਗੁਣ ਗਾਵੋ ਦਿਨ ਰਾਤ ਗੁਣ ਗਾਵਾ ਦਿਨ ਰਾਤ ਨਾਨਕ ਚਾਓ ਮੈਂ ਮਨ ਤੇਰੀ ਤੇ ਤੇਰੇ ਪਿਆਰੇ ਮੈਂ ਮਨ ਤੇਰੀ ਤੇ ਅਮਰ ਸਿਆਮ ਤੇ ਬਿਰਧੀਆਂ ਰਾਖਣ ਕੋ ਪ੍ਰਭੂ ਬਹੁਤ ਮੇਰਾ ਵੱਡ ਸਮਰਥ ਵੱਡ ਸਮਰਥ ਬਹੁਤ ਮੇਰਾ ਵੱਡ ਸਮਰਥ ਵੱਡ ਸਮਰਥ ਮੇਰਾ
असमर्था कर्म कारण प्रभारा जिस समृत दुख को न लागे पहुजलो पारी दुगो दुगो अटल चबरा तख्ता छतरा दे मालिक सारी धर्मा दे सब जरा प्रणाम बाणी दे बोध कलज मारी जहाज लोक प्रलोक दे रखक धन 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 सतगुरु श्री गुरु ग्रंथ साहिब जी दे चरणा विच जुड़ के बैठे सम्मान योग सत्कार योग सत्संगियो आओ महाराज जी नूं शीश झुका के गज गज के फतेह दा करिए सिमरन कोई भी रसना बंदी ना रवे आखो जी वाहिगुरु जी का खालसा वाहिगुरु जी की फतेह। दास तो पहला बड़े सत्कार योग बाबा जसविंदर सिंह जी रतवाड़ा साहब जिन्होंने पूर्ण ब्रह्म ज्ञानी संत माता रणजीत कौर जी उन्होंने सेवा गुरु नानक ने धुरी बख्श के भेजा उन्होंने पासों आप जी ने सरवण किया विचार तो मेरी होर सी जो महापुरशों ने प्रसारित किया बड़े सत्कार योग धन श्रीमान संत बाबा सुरेंद्र सिंह जी क्योंकि वाहो वाहो करे सही जन सोहने सोहने लगते ने गुरु के चरणों च माफ करो दूजा नहीं सोहना लगता इतने जिन्ना मर्जी सोहना कपड़ा पा लो जिन्ना मर्जी महंगा परफ्यूम ला लो जोड़ा कुछ मर्जी करी जाए भावे पंजा लाख की गड्डी चो निकले भावे बंदा किन्ने तकवंजर चले भावे लख अरबा पति हो जाए पर जे गुरु की गल नहीं मानता सतगुरु कहते मैनू तो देखना भी नहीं चंगा लगता जो ना भजंते नारायण तिनका मैं ना करो दर्शन महाराज कहते नहीं सोने सोने कौन ने जी पग पटेर मन पान दे दर सोहन कीरत गाम दे सोने लगते ने भगत भगत कहला भगती वाला जिदे अंदर परमेश्वर की भगती है परमेश्वर वास्ते पैसों वास्ते जमीन वास्ते गड्डिया वास्ते धिया पुत्रों वास्ते भगती ना होवे होवे निर्वाण भगती बाकी जोड़े ने करते नहीं ने पर खाली ने नानक करमा बाहरे दर ढो न लहनी किड्डे वड्डे ने सतगुरु वर्ल्ड फेम योगी स्वामी राम जी सनातन धर्म के सतगुरु श्री गुरु ग्रंथ साहब महाराज जी ने जो दर्शन किए ना रतवाड़ा साहब आके महापुरुषों की मुबारक रचना तो अमृतमय बचन सरवण किए साधु बोलते सी असर हुंदा सी महात्मा बोलते सी गोली बंदूक दी बंदूक जमा के चलाओ सत सत चादर पार जी लोहे दी सुट दो कोई असर नहीं मेरे वर्गे खोखल बोली जन कोई असर नहीं रंगया हुआ बोल पवे बिन के रख दिता महापुरुष उन्होंने गुरु ग्रंथ साहब महाराज जी के बचन कमाए से जीवन से उन्होंने गुणगान साढ़े जीवन अपने आप के ने उन्होंने जीवन गुरु का सी महापुरुषों ने स्वामी राम जी ने गुरु साहब जी के बचन कराए सरवण स्वामी राम जी की अखा चू पानी छम छम बहिंदा है समागम सी रतवाड़ा साहब 98 का समागम सी लखां दा कट सी जान लग्या गुरु ग्रंथ साहब जी दे उस्तत विच बचन कीते स्वामी राम जी कहंदे कहंदे मैं 80 तो वध देशां विच घूमिया 80 तो वध उन्हां देशां दे सारे धर्मां दा सर्वेखण मैं कीता पर कहंदे अज रतवाड़ा साहब दी धरती ते मैं दो बचन सांझे करने आ पहला बचन स्वामी राम जी ने कहा कहते जे दुनिया का कोई एक धर्म हो सकता है 80 तो वध देशों का जिन्होंने सर्वेक्षण किया एक मत करनी आई कह रहा है सतगुरु के चरणों का लेखा मेरा भी है कहते जे दुनिया का कोई एक धर्म हो सकता है किड्डे वड्डे बापू के चरणों च बैठे आप एक धर्म हो सकता है वो सिख धर्म है अगला भजन बड़ा प्यारा कहते जे दुनिया का कोई एक गुरु हो सकता है तो धन गुरु ग्रंथ साहब जी ने बोले बाबू मेरा
ਵੱਧ ਸਮਰੱਥਾ। ਬੋਲੋ ਜੀ, ਬਾਬੂ ਮੇਰਾ ਵੱਧ ਸਮਰੱਥਾ। ਮਾਨ ਕਰਿਆ ਕਰੀਏ, ਸਾਡੇ ਬਾਬੂ ਨੇ ਨਜ਼ਰ ਪਾਤੀ ਸ਼ੀਸ਼ੇ ਤੇ, ਦਮਦਮਾ ਸਾਹਿਬ ਸੰਗਤਾਂ ਲੈ ਕੇ ਆਈਆਂ ਸ਼ੀਸ਼ਾ ਮਹਾਰਾਜ ਜੀ ਤੁਹਾਡੇ ਵਾਸਤੇ। ਸਾਹਿਬ ਕਹਿੰਦੇ ਇਹਦਾ ਕੀ ਕਰਾਂਗੇ, ਸਤਿਗੁਰੂ ਤੁਸੀਂ ਦਸਤਾਰ ਸਜਾਓਗੇ ਨਾ ਤੇ ਸਾਡੀ ਹਾਜ਼ਰੀ ਲੱਗ ਜਾ ਕਰੇਗੀ, ਤੁਹਾਡੀਆਂ ਨਜ਼ਰਾਂ ਵਿੱਚ ਸਾਡਾ ਨਜ਼ਰ ਆਜੂਗਾ, ਜਿਹੜਾ ਤੁਹਾਡੀਆਂ ਨਜ਼ਰਾਂ ਚ ਆ ਗਿਆ। ਨਾਨਕ ਨਜ਼ਰੀ ਨਜ਼ਰ ਨਿਹਾ, ਗੰਭੀਰ ਸੋਚ ਸੀ ਮਹਾਂਪੁਰਖਾਂ ਦੀ, ਗੰਭੀਰ ਸੋਚ ਹੈ, ਪ੍ਰਸਾਰਥ ਹੈ ਵੀ ਜੁੜ ਜੇ ਸੰਗਤ। ਬਾਬਾ ਈਸ਼ਰ ਸਿੰਘ ਜੀ ਮਹਾਂਪੁਰਸ਼ ਨਾਨਕ ਸਰ ਵਾਲਿਆਂ ਕੋਲ ਡਾਕਟਰ ਆ ਗਿਆ, ਕਹਿੰਦਾ ਬਾਬਾ ਜੀ ਮੈਂ ਨਾ ਜੀ ਹਸਪਤਾਲ ਬਣਾਉਣਾ ਤੇ ਤੁਹਾਡੇ ਤੋਂ ਕਰਾਉਣਾ ਪਾਠ, ਤੁਸੀਂ ਚਰਨ ਪਾਓ। ਬਾਬਾ ਜੀ ਕਹਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਬੁਲਾਓ, ਜਿੱਥੇ ਬਾਪੂ ਜਾਂਦਾ ਬੱਚੇ ਨਾਲ ਹੀ ਜਾਂਦੇ ਨੇ, ਤੁਸੀਂ ਮਹਾਰਾਜ ਨੂੰ ਬੁਲਾਓ। ਉਹਨਾਂ ਨੇ ਬੁਲਾਇਆ ਸਤਿਗੁਰੂ ਜੀ ਨੂੰ, ਬਾਣੀ ਬਣੀ ਗਈ ਤੇ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਸ਼ ਨੇ ਪਹੁੰਚੇ ਹੋਸਪਿਟਲ, ਕਹਿੰਦੇ ਕੀ ਅਰਦਾਸ ਕਰੀ ਹੈ ਸੁਣੋ, ਕਹਿੰਦੇ ਬਾਬਾ ਜੀ ਅਰਦਾਸ ਕਰੋ ਮੇਰਾ ਕਾਰੋਬਾਰ ਵਧੀਆ ਚੱਲੇ। ਡਾਕਟਰ ਸੀ ਮੈਂ, ਬਾਬਾ ਜੀ ਕਾਰੋਬਾਰ ਵਧਾਉਣਾ ਚੱਲੇ। ਬਾਬਾ ਈਸ਼ਰ ਸਿੰਘ ਜੀ ਕਹਿੰਦੇ ਕੀ ਕਰਾਉਣ ਲੱਗਾ ਸਾਥੋਂ, ਕੀ ਕਰਾਉਣ ਲੱਗਾ ਤੂੰ? ਕਹਿੰਦੇ ਬਾਬਾ ਜੀ ਕਿੰਨੇ ਪੈਸੇ ਲਏ ਨੇ ਮੱਖੀਆਂ ਮਾਰਾਂ ਬਹਿ ਕੇ? ਬਾਬਾ ਜੀ ਕਹਿੰਦੇ ਤੇਰਾ ਕਾਰੋਬਾਰ ਵਧੀਆ ਚੱਲੇ ਦਾ ਮਤਲਬ ਇਹ ਹੈ ਦੁਨੀਆ ਵੱਧ ਤੋਂ ਵੱਧ ਰੋਗੀ ਹੋਵੇ, ਲੋਕ ਬਿਮਾਰ ਹੋਣ। ਕਹਿੰਦੇ ਨਹੀਂ ਅਸੀਂ ਅਰਦਾਸ ਨਹੀਂ ਕਰ ਸਕਦੇ। ਕਹਿੰਦਾ ਮਹਾਰਾਜ ਫਿਰ ਫਾਇਦਾ ਕੀ ਹੋਇਆ? ਕਹਿੰਦੇ ਅਰਦਾਸ ਕਰਾਂਗੇ ਜਿਹੜੀ ਗੁਰੂ ਨਾਨਕ ਨੇ ਕੀਤੀ। ਕਿਹੜੀ ਅਰਦਾਸ? ਤੇਰੇ ਭਾਣੇ ਸਰਬੱਤ ਦਾ ਭਲਾ। ਬਾਬਾ ਜੀ ਕਹਿਣ ਲੱਗੇ, ਕਹਿੰਦੇ ਅਰਦਾਸ ਕਰਾਂਗੇ, ਇਹ ਅਰਦਾਸ ਨਹੀਂ ਕਰਨੀ ਤੇਰਾ ਕੰਮ ਵਧੀਆ ਚੱਲੇ, ਇਹ ਅਰਦਾਸ ਕਰਾਂਗੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੁਹਾਡੇ ਚਰਨ ਪਰਸੇ ਨੇ, ਸੇਵਕਾਂ ਨੇ, ਕਿਰਪਾ ਕਰੋ ਜਿਹੜਾ ਇਹਨਾਂ ਦਵਾਈ ਲੈ ਕੇ ਜਾਵੇ ਰਾਜੀ ਹੋ ਕੇ ਜਾਵੇ। ਇਹ ਹੁੰਦੀ ਕਮਾਈ ਵਾਲਿਆਂ ਦੀ ਬੰਦਗੀ, ਬਚਨ ਉਹਨਾਂ ਦੀ ਰਸਮਾਂ ਤੋਂ ਅੰਮ੍ਰਿਤ ਵਰਦੇ ਸੰਗਤ ਜੀ। ਮੈਂ ਮਹਾਰਾਜ ਦੇ ਬਚਨ ਸੁਣਿਆ ਨੇ ਬਹਿ ਕੇ ਸੰਗਤ ਚ, ਅੰਮ੍ਰਿਤ ਵਰਦਾ ਸੀ। ਬਾਬਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਲੱਗੇ ਕਹਿਣ, ਕਹਿੰਦੇ ਗੁਰਦੇਵ ਜੀ ਤੁਸੀਂ ਦਸਤਾਰ ਸਜਾਓਗੇ ਸਾਡੀ ਹਾਜ਼ਰੀ ਲੱਗ ਜਾ ਕਰੂਗੀ। ਮਹਾਰਾਜ ਪ੍ਰਸੰਨ ਹੋ ਗਏ, ਕਹਿੰਦੇ ਚਲੋ ਮੈਂ ਜਿਹੜੀ ਦਸਤਾਰ ਸਜਾਉਣੀ ਹੈ ਸਜਾਉਣੀ ਹੈ, ਅੱਜ ਤੋਂ ਬਾਅਦ ਜਿਹੜਾ ਸ਼ੀਸ਼ੇ ਮੂਹਰੇ ਬਹਿ ਕੇ 15 ਮਿੰਟ ਸਿਮਰਨ ਕਰ ਲੂਗਾ। ਕਹੋ ਵਾਹਿਗੁਰੂ, ਗੱਜ ਕੇ ਕਹੋ ਵਾਹਿਗੁਰੂ, ਵਾਹਿਗੁਰੂ। ਬਾਬਾ ਜੀ ਕਹਿੰਦੇ ਵਾਹਿਗੁਰੂ, ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ 15 ਮਿੰਟ ਜਿਹੜਾ ਸਿਮਰਨ ਸ਼ੀਸ਼ੇ ਮੂਹਰੇ ਕਰਕੇ ਬਹਿ ਜਾਏਗਾ, ਮਹਾਰਾਜ ਕਹਿੰਦੇ ਉਹਦੇ ਅਧਰੰਗ ਦੇ ਰੋਗ ਠੀਕ ਹੋ ਗਏ ਕਰਨਗੇ। ਬੋਲੇ ਸੋ ਨਿਹਾਲ, ਉੱਥੇ ਵੀ ਕੋਈ ਅਟਕਤ ਨਹੀਂ ਹੈ। ਦਮਦਮਾ ਸਾਹਿਬ ਜਾ ਕੇ ਵੇਖੋ, ਇਕੱਲੇ ਸਿੱਖ ਨਹੀਂ ਠੀਕ ਹੁੰਦੇ, ਉਹ ਸ਼ੀਸ਼ੇ ਵਿੱਚ ਹਿੰਦੂ ਬਹਿ ਕੇ ਵਾਹਿਗੁਰੂ ਵਾਹਿਗੁਰੂ ਜਪ ਲੈਣ। ਕਹੋ ਨਾਨਕ ਇਸ ਗੁਰ ਬਲਿਹਾਰੀ ਜਿਨ ਸਭ ਕਾ ਕੀਆ ਉਧਾਰ। ਬਲਿਹਾਰ ਜਾਈਏ ਸਤਿਗੁਰੂ ਤੋਂ, ਹਿੰਦੂ ਬਹਿ ਕੇ ਸਿਮਰਨ ਕਰਦਾ ਦੁੱਖ ਉਹਦਾ ਵੀ ਲੈ ਜਾਂਦਾ, ਬਹਿ ਕੇ ਮੁਸਲਮਾਨ ਸਿਮਰਨ ਕਰੇ ਦੁੱਖ ਉਹਦਾ ਵੀ ਲੈਂਦਾ। ਪਟਿਆਲੇ ਦੀ ਧਰਤੀ ਨੂੰ ਵਰ ਦੇ ਤੇ ਜਿਹਦੇ ਮੌਕੇ ਨਹੀਂ ਠੀਕ ਹੁੰਦੇ, ਨਮਕ ਦੇ ਝਾੜੂ ਦੀ ਸੇਵਾ ਕਰ ਜੀ। ਤੇ ਇਕੱਲੇ ਸਿੱਖ ਥੋੜਾ ਝਾੜੂ ਲਾਉਂਦੇ ਨੇ, ਮੁਸਲਮਾਨ ਝਾੜੂ ਲਾਉਂਦੇ ਨੇ, ਕਿਰਪਾ ਉਹਨਾਂ ਤੇ ਵੀ ਹੋ ਰਹੀ ਹੈ। ਹਿੰਦੂ ਜੈਨੀ ਬੋਧੀ ਪਾਰਸੀ, ਕਹੋ ਨਾ ਮੇਰਾ ਇਸ ਗੁਰ ਬਲਿਹਾਰੀ। ਸੰਗਤ ਜੀ ਮੁਕਦੀ ਗੱਲ, ਪਟਵਾੜਾ ਸਾਹਿਬ ਦੇ ਮਹਾਂਪੁਰਸ਼ ਧੰਨ ਸ਼੍ਰੀ ਮਾਨ ਸਾਹਿਬ ਬਾਬਾ ਬਲਰਾਮ ਸਿੰਘ ਜੀ ਕਹਿੰਦੇ ਸੀ, ਐਵੇਂ ਨਾ ਡੰਡੀਆਂ ਪਿੱਛੇ ਜ਼ਿੰਦਗੀ ਗਾਲਦੀ, ਪੂਰੇ ਦਾ ਹੋ ਕੇ ਨਹੀਂ। ਸਿੱਖ ਦੰਬਦਾ ਗੁਰੂ ਗ੍ਰੰਥ ਸਾਹਿਬ ਜੀ ਉਹਦੇ ਘਰੇ ਜਾਂਦੇ ਨੇ, ਲੱਭਣਾ ਨਹੀਂ ਏਦਾਂ ਦਾ ਗੁਰੂ। ਗੁਰੂ ਤਾਂ ਬਹੁਤ ਨੇ, 5-5 ਕਿਲੋ ਪਿਆਜ਼ ਵੇਚਣ ਵਾਲੇ ਜੀ ਗੁਰੂ ਨੇ। ਸਿੱਖ ਜੰਮਦਾ ਗੁਰੂ ਗ੍ਰੰਥ ਸਾਹਿਬ ਜੀ ਉਹਦੇ ਘਰੇ ਜਾਂਦੇ ਨੇ, ਸਿੱਖ ਗੱਡੀ ਲੈ ਲਵੇ ਕਿੱਥੋਂ ਲੱਭੋਗੇ? ਗੁਰੂ ਜੀ ਇੱਕ ਬੇਨਤੀ ਕਰਦਾ, ਅੰਮ੍ਰਿਤ ਵੇਲੇ ਅਕਾਲ ਤਖ਼ਤ ਸਾਹਿਬ ਤੋਂ ਚੱਲਦੇ ਨੇ ਸੋਨੇ ਦੀ ਪਾਲਕੀ ਚ, ਰਾਜ ਥਾਂ ਨਹੀਂ ਹੁੰਦੀ ਪੈਰ ਰੱਖਣ ਨੂੰ, ਸੋਨੇ ਦੀਆਂ ਮੰਦਰਾਂ ਚ ਬਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਜੀ। ਸਾਡੇ ਵਰਗੇ ਨਿਮਾੜਿਆਂ ਦੀਆਂ ਕੱਖਾਂ ਦੀਆਂ ਛੱਪੜੀਆਂ ਚ ਵੀ ਚਰਨ ਪਾਉਂਦੇ ਨੇ, ਲੱਭ ਜਾਏਗਾ ਕਿਤੇ ਗੁਰੂ? ਮਹਾਰਾਜ ਕਹਿੰਦੇ ਹੁੰਦੇ ਸੀ ਰਤਵਾੜਾ ਸਾਹਿਬ ਵੇਲੇ,
ਸਿੱਖ ਗੱਡੀ ਲੈ ਲੇ ਗੁਰੂ ਗ੍ਰੰਥ ਸਾਹਿਬ ਜੀ ਉਹਦੀ ਗੱਡੀ ਚ ਵੀ ਚਰਨ ਪਾਉਂਦੇ ਨੇ, ਸਿੱਖ ਘਰ ਬਣਾ ਲੇ ਕੋਠੀ ਲੈ ਲੇ, ਛੱਪਰੀ ਹੋਵੇ ਭਾਰੇ ਪੱਖਾਂ ਦੀ ਸਤਿਗੁਰੂ ਉਹਦੀ ਛੱਪਰੀ ਚ ਵੀ ਚਰਨ ਪਾਉਂਦੇ ਨੇ। ਉੱਥੇ ਹੀ ਬਸ ਨਹੀਂ, ਬੱਚੇ ਦਾ ਆਪਣੇ ਬੱਚਿਆਂ ਦਾ ਆਪਣੇ ਸਿੱਖਾਂ ਦਾ ਵਿਆਹ ਹੋਵੇ, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਹਿ ਕੇ ਆਨੰਦ ਕਾਰਜ ਕਰਾਉਂਦੇ ਨੇ। ਕਿੰਨੀ ਸਾਂਭ ਸੰਭਾਲ ਹੈ ਸਾਡੀ, ਵਿੱਚ ਬਹਿ ਕੇ ਆਨੰਦ ਕਾਰਜ ਕਰਾਉਂਦੇ ਨੇ। ਸਿੱਖ ਸੰਸਾਰ ਤੇ ਜਾਂਦਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਉਹਦੇ ਭੋਗ ਤੇ ਵੀ ਜਾਂਦੇ ਨੇ। ਸੱਤ ਦਿਨ ਗਿਆਰਾਂ ਦਿਨ ਕੋਈ ਰਿਸ਼ਤੇਦਾਰ ਨਹੀਂ ਬਹਿੰਦਾ ਕਿਸੇ ਵਾਸਤੇ, ਸੱਤ ਦਿਨ ਮੇਰੇ ਸਤਿਗੁਰੂ ਉਹਦੇ ਭੋਗ ਤੇ ਵੀ ਜਾਂਦੇ ਨੇ। ਸਿੱਖ ਹੋਵੇ ਗੁਰੂ ਦੇ ਬਚਨ ਮੰਨਣ ਵਾਲਾ, ਸਿੱਖ ਹੋਵੇ ਅਮਰਧਾਰੀ, ਨਿਤਨੇਮੀ ਸੰਗਤ ਕਰਨ ਵਾਲਾ ਸਿੱਖ ਹੋਵੇ। ਜਿੱਦਣ ਸੰਸਾਰ ਤੋਂ ਜਾਏਗਾ, ਧੰਨ ਗੁਰੂ ਗ੍ਰੰਥ ਸਾਹਿਬ ਮਾਰਗ ਬਾਂਹ ਫੜ ਕੇ ਸੱਚਖੰਡ ਵੀ ਲੈ ਜਾਂਦੇ। ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਦੇ ਨਹੀਂ। ਸਵਾਓ ਮਹਾਂਪੁਰਸ਼ਾਂ ਨੇ ਕੀਤਾ ਪ੍ਰਸਾਰ, ਬਾਬਾ ਸੁਰਿੰਦਰ ਸਿੰਘ ਜੀ ਧੰਨਾ ਭਗਤ ਵਾਲੇ ਮਹਾਂਪੁਰਸ਼, ਬੜੇ ਨਿਰਮਲ ਸੁਭਾਅ ਦੇ ਮਹਾਂਪੁਰਖ ਨੇ। ਮੈਂ ਮੁੰਡੀ ਖੜੀ ਪਿਛਲੇ ਸਾਲ ਵੀ ਨਹੀਂ ਸੀ ਅਸੀਂ ਆਏ, ਬਾਬਾ ਜੀ ਦਾ ਹੁਕਮ ਆਇਆ ਸੀ, ਪਰ ਅਸੀਂ ਇਹਨਾਂ ਨੂੰ ਬੁਲਾ ਲੈਂਦੇ ਹਾਂ, ਸਾਡਾ ਪਿਆਰ ਇਹਨਾਂ ਨਾਲ ਹੈ। ਅਸੀਂ ਬੇਨਤੀ ਕਰਦੀ ਵੀ ਅਸੀਂ ਨਹੀਂ ਆਉਂਦੇ, ਬਾਬਾ ਜੀ ਨੂੰ ਕਹਿੰਦੇ ਤੁਸੀਂ ਆ ਜਾਓ। ਬਸ ਅੱਜ ਵੀ ਲੇਟ ਸੀ ਕੰਮ, ਕੁਰਾਲੀ ਦੇ ਕੋਲੋਂ ਦੂਸਰੇ ਸਮਾਗਮ ਤੋਂ ਆਪ ਜੀ ਦੇ ਚਰਨਾਂ 'ਚ ਪਹੁੰਚੀ ਹੈ। ਮੈਂ ਬਾਬਾ ਜੀ ਦੇ ਬੜੇ ਲਾਇਕ ਪੁੱਤਰ ਨੂੰ ਫੋਨ ਵੀ ਕੀਤਾ, ਮੈਂ ਕਿਹਾ ਜੇ ਜਿੱਥੇ ਬਹੁਤ ਇਹਨੂੰ ਮੈਂ ਰਹਿਣ ਦਿੰਦਾ, ਕੋਈ ਗੱਲ ਨਹੀਂ ਫਿਰ ਦਰਸ਼ਨ ਕਰ ਜਾਣ। ਕਹਿੰਦੇ ਨਹੀਂ, ਭਾਵੇਂ 10 ਮਿੰਟ ਤੁਸੀਂ ਆਓ, ਪਰ ਗੁਰੂ ਜੀ ਦੀ ਸੰਗਤ ਦੇ ਦਰਸ਼ਨ ਕਰਕੇ ਜਾਓ, ਭਾਗਾਂ ਵਾਲਿਓ, ਮੂਲ ਮੰਤਰ ਕਰਿਆ ਕਰੋ, ਲੇਖਾ ਬੇੜਾ ਪਾਰ ਹੋ ਜਾਏਗਾ। ਇੱਥੇ ਸਮਾਪਤੀ ਹੈ, ਇੱਕ ਮਾਲਾ ਮੂਲ ਮੰਤਰ ਦੀ ਕਰੀਏ, 108 ਮੂਲ ਮੰਤਰ ਹੁੰਦਾ, 10 ਕਰ ਲਈਏ 1080 ਹੋ ਜਾਂਦਾ। ਜਿਸ ਘਰ ਵਿੱਚ 10 ਮਾਲਾ ਚਾਰ ਜੀ ਕਰਨ, 4320 ਮੂਲ ਮੰਤਰ ਹੋਣਗੇ। 4320 ਮੂਲ ਮੰਤਰ ਇੱਕ ਦਿਨ ਦੇ, ਮਹੀਨੇ ਦੇ ਹੋ ਗਏ 15 ਲੱਖ ਤੋਂ ਵੱਧ। ਤੇ ਜੇ ਤੁਸੀਂ ਸ਼ੂਗਰ ਦੇ ਟੀਕੇ ਲਵਾਉਣੇ ਨਾ ਆਪਣੇ, ਜੇ ਬੀਪੀ ਦੀਆਂ ਗੋਲੀਆਂ ਛਡਾਉਣੀਆਂ, ਸਾਡੇ ਪੱਲੇ ਕੱਖ ਵੀ ਨਹੀਂ, ਮਾਫ਼ ਕਰਿਓ, ਬਾਪੂ ਦੇ ਮਾਣ ਤੇ ਕਹਿੰਦਾ, ਤੁਹਾਡੀਆਂ ਬੀਪੀ ਦੀਆਂ ਗੋਲੀਆਂ ਛੁੱਟ ਜਾਣਗੀਆਂ, ਸ਼ੂਗਰ ਦੇ ਟੀਕੇ ਛੁੱਟ ਜਾਣਗੇ, ਖਹਿੜਾ ਛੁੱਟ ਜਾਏਗਾ ਬਿਮਾਰੀਆਂ ਤੋਂ। ਇੱਕ ਜੀ 10-10 ਮਾਲਾ ਮੂਲ ਮੰਦਰ ਰੋਜ਼ ਕਰਿਆ, ਤੁਰਦੇ ਫਿਰਦੇ ਕਰੀ ਜੋ, ਨਹੀਂ ਟਾਈਮ ਲੱਗਦਾ, ਨਾ ਹੋਣ ਨਾਲ ਉਹ ਚੰਗਾ ਕਰਿਆ ਕਰੋ। ਸੰਗਤ ਜੀ ਜਿੰਨਾ ਸਮਾਂ ਹੋਵੇ ਲਾਉਣਾ ਚਾਹੀਦਾ, ਦਾਸ ਦੇ ਪੱਲੇ ਕੁਛ ਵੀ ਨਹੀਂ, ਦਾਸ ਕੋਈ ਸੰਤ ਨਹੀਂ, ਕੋਈ ਰਾਬੀ ਨਹੀਂ, ਕੋਈ ਪੱਟੀ ਨਹੀਂ। ਜੋ ਤੁਹਾਡੇ ਚਰਨਾਂ 'ਚ ਬੇਨਤੀਆਂ ਕੀਤੀਆਂ ਸਾਰੇ ਬਚਨ ਸੰਤ ਬਾਬਾ ਬਰਿਆਮ ਸਿੰਘ ਜੀ ਮਹਾਂਪੁਰਸ਼ ਰਤਵਾੜਾ ਸਾਹਿਬ ਨੇ ਆਉਂਦੇ ਨੇ, ਹੋਈਆਂ ਤਮਾਮ ਗਲਤੀਆਂ ਬਖਸ਼ਿਓ, ਗੱਜ ਕੇ ਫਤਿਹ ਬੁਲਾਓ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਹਾਂ ਬਾਬਾ ਮਨਦੀਪ ਸਿੰਘ ਜੀ ਮੰਡੀ ਖੜੇ ਵਾਲਿਆਂ ਦੇ।